blood donation by Sikh nation हर साल नवंबर ਦੇ ਵਿੱਚ ਇੱਕ ਕੈਂਪੇਨ ਕੀਤੀ ਜਾਂਦੀ ਹੈ ਸਿੱਖ ਜੈਨੋਸਾਈਡ ਦੇ ਅਗੇਂਸਟ। ਹਰ ਕੋਈ ਇੱਥੇ ਵਲੰਟੀਅਰ ਬਣਦਾ। ਉੱਥੇ ਜਦੋਂ ਸਾਡੇ ਯੂਥ ਸਾਡੇ ਨੌਜਵਾਨ ਇੱਥੇ ਆ ਕੇ ਵਲੰਟੀਅਰ ਕਰਦੇ ਆ ਤਾਂ ਸਾਨੂੰ ਹੋਰ ਵੀ ਪ੍ਰਾਊਡ ਫੀਲ ਹੁੰਦਾ। This campaign is, as you mentioned, it's a life-saving campaign. It started in honor of our lives that were lost in Sikh genocide in 1984. How do we save lives in our community? So we literally are remembering the lives that were lost and we're turning it into saving lives. 107. When you started working or like doing volunteer work with them? I have actually been volunteering from 25 years ago. So, when you were a kid? When I was a kid, I was 4 years old. So I have been, walking door to door, putting up posters, flyers, talking to. ਲਗਭਗ 25 ਸਾਲ ਤੋਂ ਇਹ ਕੈਂਪੇਨ ਜਿਹੜੀ ਆ ਉਹ ਚੱਲ ਰਹੀ ਹੈ ਤੇ ਹਰ ਸਾਲ ਨਵੀਂ ਕਮਿਊਨਿਟੀ ਜਿਹੜੀ ਆ ਉਹ ਸਪੋਰਟ ਕਰਦੀ ਹੈ। ਸਾਰੀ ਸਾਲ ਹੋ ਗਏ ਇਸ ਕਤਲੇਆਮ ਹੋਏ ਨੂੰ, ਜੈਨੋਸਾਈਡ ਹੋਏ ਨੂੰ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹ ਜਿਹੜੇ ਵਿਕਟਮ ਸੀਗੇ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਪਰ ਫਿਰ ਗੁਰੂ ਸਾਹਿਬ ਦੀ ਸਾਜੀ ਕੌਮ, ਜਿਵੇਂ ਆਪਾਂ ਆਮ ਹੀ ਪੜ੍ਹਦੇ ਹੁੰਦੇ ਸੀਗੇ ਵੀ ਇਹ ਜ਼ਖਮਾਂ ਦੇ ਵਿੱਚੋਂ ਜਾਂ ਜ਼ਖਮਾਂ ਨੂੰ ਸੂਰਜ ਬਣਾ ਦਿੰਦੇ ਆ। 1999 ਦੇ ਵਿੱਚ ਇਹ ਕੈਂਪੇਨ ਸ਼ੁਰੂ ਕੀਤੀ ਗਈ ਤੇ ਉਵੇਂ ਜ਼ਖਮ ਤਾਂ ਉਹ ਅੱਲੇ ਸੀਗੇ, ਉਹ ਅੱਜ ਵੀ ਅੱਲੇ ਨੇ, ਪਰ ਉਹਨਾਂ ਨੂੰ ਸੂਰਜ ਬਣਾ ਲਿਆ ਗਿਆ। ਆਪਣਾ ਖੂਨ ਦੇ ਕੇ ਜਾਨਾਂ ਬਚਾਈਆਂ ਜਾਣ ਤੇ ਕੈਂਪੇਨ ਪੂਰੇ ਵਧੀਆ ਚੜ੍ਹਦੀ ਕਲਾ ਦੇ ਵਿੱਚ ਚੱਲ ਰਹੀ ਆ। ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਉੱਥੇ ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪੇਨ ਚੱਲ ਰਹੀ ਹੈ ਤੇ ਸਭ ਤੋਂ ਵੱਡੀ ਬਲੱਡ ਡੋਨੇਸ਼ਨ ਕੈਂਪੇਨ ਜਿਹੜੀ ਆ ਉਹ ਸਿੱਖ ਨੇਸ਼ਨ ਦੇ ਦੁਆਰਾ ਰਨ ਕੀਤੀ ਜਾਂਦੀ ਹੈ। ਐਜ਼ ਯੂ ਆਲ ਨੋ ਕਿ ਨਵੰਬਰ ਮਹੀਨੇ ਦੇ ਵਿੱਚ ਸਿੱਖ ਜੈਨੋਸਾਈਡ ਦੇ ਅਗੇਂਸਟ, ਨਸਲਕੁਸ਼ੀ ਦੇ ਅਗੇਂਸਟ ਇਹ ਬਲੱਡ ਡੋਨੇਸ਼ਨ ਕੈਂਪੇਨ ਜਿਹੜੀ ਉਹ ਚਲਾਈ ਜਾਂਦੀ ਹੈ ਤਾਂ ਕਿ ਜੇ ਕੋਈ ਉਸ ਸੋਚ ਵਾਲਿਆਂ ਨੇ ਜੈਨੋਸਾਈਡ ਕੀਤਾ ਸੀ ਤਾਂ ਸਾਡੀ ਸੋਚ ਇਹ ਹੈ ਕਿ ਅਸੀਂ ਮਨੁੱਖਤਾ ਦੇ ਲਈ ਕੰਮ ਕਰੀਏ, ਮਾਨਵਤਾ ਦੇ ਲਈ ਕੰਮ ਕਰੀਏ ਤੇ ਲੋਕਾਂ ਦੀਆਂ ਜਾਨਾਂ ਬਚਾਈਏ। ਅੱਜ ਤੱਕ 1,76,000 ਜਾਨਾਂ ਜਿਹੜੀਆਂ ਨੇ ਉਹ ਬਚਾਈਆਂ ਜਾ ਚੁੱਕੀਆਂ ਨੇ। ਐਜ਼ ਯੂ ਸੀ ਐਟ ਦ ਬੈਕ ਕਿ ਆਓ ਜਾਨਾਂ ਬਚਾਈਏ, ਸੇਵ ਕਰੀਏ ਲੋਕਾਂ ਨੂੰ। ਸੋ ਇਹ ਇੱਕ ਪ੍ਰਾਊਡ ਮੂਮੈਂਟ ਹੈ ਜੀ। 25 ਸਾਲਾਂ ਤੋਂ ਇਹ ਡੋਨੇਸ਼ਨ ਜਿਹੜੀ ਕੈਂਪੇਨ ਆ ਉਹ ਚਲਾਈ ਜਾ ਰਹੀ ਹੈ ਤੇ ਵੱਖ-ਵੱਖ ਕਮਿਊਨਿਟੀਆਂ ਦੇ ਲੋਕ ਇਹਦੇ ਵਿੱਚ ਪਾਰਟਿਸਿਪੇਟ ਕਰਦੇ ਤੇ ਬਲੱਡ ਡੋਨੇਟ ਕਰਦੇ ਆ। ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਕੈਂਪੇਨ ਚੱਲਦੀ ਆ, ਕਦੋਂ, ਕਿੱਥੇ, ਕਿਵੇਂ ਤੇ ਅੱਜ ਕੱਲ ਕੀ ਕੁਝ ਹੋ ਰਿਹਾ ਇਸ ਬਾਰੇ ਗੱਲਬਾਤ ਕਰਨ ਦੇ ਲਈ ਪਹੁੰਚੇ ਆ। ਆਓ ਕਰੀਏ ਗੱਲਬਾਤ। ਬਲੱਡ ਡੋਨੇਸ਼ਨ ਬਾਈ ਸਿੱਖ ਨੇਸ਼ਨ ਹਰ ਸਾਲ ਨਵੰਬਰ ਦੇ ਵਿੱਚ ਇੱਕ ਕੈਂਪੇਨ ਕੀਤੀ ਜਾਂਦੀ ਹੈ ਸਿੱਖ ਜੈਨੋਸਾਈਡ ਦੇ ਅਗੇਂਸਟ। ਇਹ ਕੈਂਪੇਨ ਹੁੰਦੀ ਹੈ ਤੇ ਲੱਖਾਂ ਲੋਕ ਇੱਥੇ ਆ ਕੇ ਡੋਨੇਟ ਕਰਦੇ ਨੇ, ਡੋਨੇਸ਼ਨ ਦਿੰਦੇ ਨੇ। ਪਰ ਸਭ ਤੋਂ ਵੱਡੀ ਜਿਹੜੀ ਸ਼ਾਬਾਸ਼ੀ ਆ ਉਹ ਵਲੰਟੀਅਰਸ ਨੂੰ ਹੈ ਕਿ ਉਹ ਕੰਡਕਟ ਕਰਦੇ ਨੇ ਇਸ ਤਰ੍ਹਾਂ ਦੀ ਡੋਨੇਸ਼ਨਸ ਨੂੰ, ਡੋਨੇਸ਼ਨ ਕੈਂਪ ਨੂੰ, ਜਿੱਥੇ ਕਿ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਤੇ ਲੋਕਾਂ ਦੀਆਂ ਜ਼ਿੰਦਗੀਆਂ ਵੀ ਬਚਾਈਆਂ ਜਾਂਦੀਆਂ ਨੇ। ਤੇ ਜਿੱਥੇ ਹਰ ਕੋਈ ਇੱਥੇ ਵਲੰਟੀਅਰ ਬਣਦਾ, ਉੱਥੇ ਜਦੋਂ ਸਾਡੇ ਯੂਥ ਸਾਡੇ ਨੌਜਵਾਨ ਇੱਥੇ ਆ ਕੇ ਵਲੰਟੀਅਰ ਕਰਦੇ ਆ ਤਾਂ ਸਾਨੂੰ ਹੋਰ ਵੀ ਪ੍ਰਾਊਡ ਫੀਲ ਹੁੰਦਾ। ਜਸਟੇਜ ਮੇਰੇ ਨਾਲ ਨੇ, ਫਿਰ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਫਿਰ ਪੁੱਛਦੇ ਆ ਕਿ ਕਦੋਂ ਤੋਂ ਇਹ ਵਲੰਟੀਅਰ ਕਰ ਰਹੇ ਨੇ। ਪਹਿਲਾਂ ਤਾਂ ਵੈਲਕਮ। Thank you. How are you doing? I'm good. How are you? So tell us some more about this campaign. This campaign is, as you mentioned, it's a life-saving campaign. It started in honor of our lives that were lost in Sikh genocide in 1984. And Sikhs realized they were here in Canada. How do we remember that the lives that were lost and turn it into this positive memory, this living monument of what has happened so tragic in our past? Genocide it was an awful time in all of Sikh's history. And how do we save lives in our community? So we literally are remembering the lives that were lost and we're turning it into saving lives. 176,000 over since the inception of the campaign, which was 25 years ago. So amazing. When you started working or like doing volunteer work with them?
I have actually been volunteering from 25 years ago. So when you were a kid? when I was a kid, I was 4 years old. So I have been, walking door to door, putting up posters, flyers, talking to donors, talking to volunteers for the last 25 years. And it has been the most amazing time of my life. And you saw this campaign growing day by day. So very few people knew about this. And now on a large scale, community knew about this campaign and they're ready before November that we need to go through and donate to the blood. So how you feel as a kid and now as you're a part of young generation? Oh my gosh, it's so emotional to see every single year how many more people and how many, you said youth, like I'm born in Canada. I don't have a direct connection with Sikh genocide. I wasn't born in India. I'm not from India, but I am so emotional about the cause. And it's amazing to see that I have 4-year-old volunteers now who know what Sikh genocide is. And each year they want to help save lives and never forget the memory of the lives that were taken from us, And that's such a powerful and emotional thing that such a tragedy in our lives can actually be turned into such a positive, and it's something that brings donors, volunteers out in massive every year across Canada. Like that's amazing. Yeah, and I know, and good thing that you are giving them that impression that if you can start at the age of 4, anybody can start at the age of 4. So what will be your message today to our viewers? Yeah, I think it's so important. A lot of people ask, well, how can I help, or how can I volunteer? How can I donate? And sometimes, people are scared to donate or they don't want to donate. They can't donate. But I really want to stress that being a volunteer of Sikh Nation, this campaign against genocide, it's our campaign. It's a Sikh Nation campaign. Sikh Nation is every Sikh across the world. You don't have to be in an organized city that has an event going on. You are all part of Sikh Nation. By talking to a friend, talking to family about what's happening, how we don't forget genocide in 1984, that makes you a volunteer. So you guys are all volunteers, and I hope that you will continue to encourage others in your life to volunteer, because this is the only way the campaign will continue to succeed and grow. And you are all helping build this living monument that we've created. This number, 176,000 in Canada. This is a big number. It's a big number, but it's even just such a small portion of what I think we can achieve. And not just in terms of saving lives, but just with education and growing. And I'm just excited to see in 25 more years, like how the campaign grows. And I'm happy to be a part of it. And thank you so much for everyone for being a part of it. Yeah, thank you so much once again for talking to us as well. Of course. Thank you. Blood donation by Sikh Nation. ਹਰ ਸਾਲ ਨਵੰਬਰ ਦੇ ਵਿੱਚ ਇਹਨਾਂ ਦੇ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪੇਨ ਚਲਾਈ ਜਾਂਦੀ ਹੈ, ਜਿੱਥੇ ਬਹੁਤ ਸਾਰੇ ਲੋਕ ਆ ਕੇ ਬਲੱਡ ਡੋਨੇਟ ਕਰਦੇ ਨੇ ਤੇ ਇਹਨਾਂ ਦਾ ਸਾਥ ਦਿੰਦੇ ਨੇ। ਇਹ ਅੱਜ ਦੇ ਨਹੀਂ, ਲਗਭਗ 25 ਸਾਲ ਤੋਂ ਇਹ ਕੈਂਪੇਨ ਜਿਹੜੀ ਆ ਉਹ ਚੱਲ ਰਹੀ ਹੈ ਤੇ ਹਰ ਸਾਲ ਨਵੀਂ ਕਮਿਊਨਿਟੀ ਜਿਹੜੀ ਆ ਉਹ ਸਪੋਰਟ ਕਰਦੀ ਹੈ। ਇਸ ਸਾਲ ਦੀ ਸਪੋਰਟ ਦੇ ਬਾਰੇ ਵੀ ਗੱਲ ਕਰਾਂਗੇ, ਸਿੱਖ ਜੈਨੋਸਾਈਡ ਦੇ ਬਾਰੇ ਵੀ ਗੱਲ ਕਰਾਂਗੇ ਤੇ ਪਹਿਲਾਂ ਸਵਾਗਤ ਕਰ ਲੈਂਦੇ ਆ ਵੀਰ ਹਰਪ੍ਰੀਤ ਹੋਣਾ ਦਾ। ਹਰਪ੍ਰੀਤ ਸਿੰਘ ਜੀ, ਸਵਾਗਤ ਹੈ ਜੀ। ਥੈਂਕ ਯੂ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਜਦੋਂ ਸਿੱਖ ਜੈਨੋਸਾਈਡ ਦੀ ਗੱਲ ਹੁੰਦੀ ਆ, 39 ਸਾਲ ਹੋ ਗਏ ਨੇ ਤੇ ਨਿਆਂ ਨੂੰ ਅਜੇ ਵੀ ਉਹ ਪਰਿਵਾਰ ਤਰਸ ਰਹੇ ਨੇ, ਪਰ ਉਸ ਦੇ ਅਗੇਂਸਟ ਇੱਕ ਬਲੱਡ ਡੋਨੇਸ਼ਨ ਕੈਂਪੇਨ ਚਲਾ ਦੇਣੀ ਤੇ ਉਹ ਸਕਸੈਸਫੁਲੀ ਰਨ ਕਰਨੀ ਤੇ 1,76,000 ਜਾਨਾਂ ਬਚਾ ਲੈਣੀਆਂ। ਕਿਵੇਂ ਦੀ ਇਹ ਕੈਂਪੇਨ ਇਸ ਸਾਲ ਚੱਲ ਰਹੀ ਹੈ? ਬਹੁਤ ਵਧੀਆ ਚੱਲ ਰਹੀ ਹੈ ਜੀ। ਜਿਵੇਂ ਤੁਸੀਂ ਕਿਹਾ ਬਈ 39 ਸਾਲ ਹੋ ਗਏ ਇਸ ਕਤਲੇਆਮ ਹੋਏ ਨੂੰ, ਜੈਨੋਸਾਈਡ ਹੋਏ ਨੂੰ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹ ਜਿਹੜੇ ਵਿਕਟਮ ਸੀਗੇ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਪਰ ਫਿਰ ਗੁਰੂ ਸਾਹਿਬ ਦੀ ਸਾਜੀ ਕੌਮ, ਜਿਵੇਂ ਆਪਾਂ ਆਮ ਹੀ ਪੜ੍ਹਦੇ ਹੁੰਦੇ ਸੀਗੇ ਵੀ ਇਹ ਜ਼ਖਮਾਂ ਦੇ ਵਿੱਚੋਂ ਜਾਂ ਜ਼ਖਮਾਂ ਨੂੰ ਸੂਰਜ ਬਣਾ ਲੈਂਦੇ ਆ, ਇਵੇਂ ਬਿਲਕੁਲ ਐਗਜ਼ੈਕਟਲੀ ਉਹ ਗੁਰੂ ਸਾਹਿਬ ਦੀ ਜਿਹੜੀ ਸੋਚ ਸੀ ਉਹਦੇ ਤੇ ਪਹਿਰਾ ਦਿੰਦੇ। 1999 ਦੇ ਵਿੱਚ ਇਹ ਕੈਂਪੇਨ ਸ਼ੁਰੂ ਕੀਤੀ ਗਈ ਤੇ ਉਵੇਂ ਜ਼ਖਮ ਤਾਂ ਉਹ ਅੱਲੇ ਸੀਗੇ, ਉਹ ਅੱਜ ਵੀ ਅੱਲੇ ਨੇ, ਪਰ ਉਹਨਾਂ ਨੂੰ ਸੂਰਜ ਬਣਾ ਲਿਆ ਗਿਆ ਵੀ ਜੇ ਜਾਨਾਂ ਲਈਆਂ ਗਈਆਂ ਤਾਂ ਇੱਕ ਕਹਿ ਲਓ ਜੈਨੋਸਾਈਡ ਮਾਈਂਡਸੈਟ ਦੁਆਰਾ ਤਾਂ ਇੱਥੇ ਆਪਣਾ ਖੂਨ ਦੇ ਕੇ ਜਾਨਾਂ ਬਚਾਈਆਂ ਜਾਂਦੀਆਂ ਨੇ। ਤੇ ਕੈਂਪੇਨ ਪੂਰੇ ਵਧੀਆ ਚੜ੍ਹਦੀ ਕਲਾ ਦੇ ਵਿੱਚ ਚੱਲ ਰਹੀ ਆ। ਜਿਵੇਂ ਤੁਸੀਂ ਕਿਹਾ ਹੀ ਆ ਵੀ 1,76,000 ਜਾਨਾਂ ਸੋ ਫਾਰ ਬਚਾਈਆਂ ਜਾ ਚੁੱਕੀਆਂ ਨੇ। ਕਈ ਵਾਰੀ ਸੋਚਦੇ ਹੁੰਦੇ ਆ ਵੀ 1,76,000 ਜਾਨਾਂ, ਹਾਂ ਬਹੁਤ ਜਾਨਾਂ ਨੇ, ਕਿਉਂਕਿ ਇੱਕ ਜਾਨ ਦੀ ਕੀਮਤ ਬਹੁਤ ਵੱਡੀ ਹੁੰਦੀ ਆ। ਖੂਨਦਾਨ ਮਹਾਦਾਨ ਨਹੀਂ ਕਿਹਾ ਜਾਂਦਾ ਕਿ ਖੂਨਦਾਨ ਜਦੋਂ ਤੁਸੀਂ ਕਰਦੇ ਆ ਤੇ ਖੂਨ ਇਹ ਨਹੀਂ ਦੇਖਿਆ ਜਾਂਦਾ
ਕਿ ਕਿਹੜੀ ਜਾਤ ਦਾ ਹੈ, ਕਿ Exactly. ਕਿਹੜੇ ਰੰਗ ਦਾ ਹੈ, ਕਿਹੜੇ ਨਸਲ ਦਾ ਹੈ। ਹਾਂਜੀ ਤੇ ਖੂਨਦਾਨ ਆ, ਹਾਂਜੀ ਜਿਹਨੂੰ ਪੇਸ਼ੈਂਟ ਨੂੰ ਲੋੜ ਹੁੰਦੀ ਹੈ ਨਾ ਖੂਨ ਦੀ, ਹਾਂਜੀ ਉਹ ਬਲੱਡ ਦੀ ਡ੍ਰਿਪ ਲਗਵਾਉਣ ਵੇਲੇ ਇਹ ਨਹੀਂ ਸੋਚ ਪੁੱਛਦਾ ਵੀ ਇਹ ਕਿਹਦਾ ਖੂਨ ਹੈ, ਬਸ ਉਸ ਟਾਈਮ ਦੇ ਉੱਤੇ ਜਾਨ ਜਿਹੜੀ ਆ ਉਹ ਬਚਾਉਣੀ ਬਹੁਤ ਮਾਇਨੇ ਰੱਖਦੀ ਹੈ। ਤੇ ਫਿਰ ਇੱਕ ਗੱਲ ਦਾ ਸੰਦੇਸ਼ ਕਲੀਅਰ ਹੋ ਜਾਂਦਾ ਹੈ ਕਿ ਅਸੀਂ ਸਾਰੇ ਇੱਕ ਆ, ਇੱਕ ਹਾਂਜੀ ਅਸੀਂ ਇੱਕ ਦੂਜੇ ਦਾ ਬਲੱਡ ਇਸ ਤਰ੍ਹਾਂ ਡੋਨੇਟ ਕਰਕੇ ਇੱਕ ਦੀ ਕਿਸੇ ਦੀ ਜਾਨ ਬਚਾ ਸਕਦੇ ਹਾਂ। ਸੋ ਇੱਕ ਆ, ਸੋ ਮਨੁੱਖਤਾ ਦਾ, ਮਾਨਵਤਾ ਦਾ ਸੰਦੇਸ਼ ਤਾਂ ਜਾਂਦਾ ਹੀ ਆ। ਪਰ ਇਹ ਜਿਹੜਾ ਡੋਨੇਸ਼ਨ ਦੇ ਵਿੱਚ ਮੈਂ ਦੇਖ ਰਹੀ ਹਾਂ ਕਿ ਸਿਰਫ ਵਲੰਟੀਅਰ ਸਾਡੀ ਕਮਿਊਨਿਟੀ ਦੇ ਨਹੀਂ, ਵੱਖ-ਵੱਖ ਕਮਿਊਨਿਟੀਜ਼ ਤੋਂ ਖਾਸ ਕਰਕੇ ਯੰਗ ਜਨਰੇਸ਼ਨ ਵੀ ਕੰਮ ਕਰ ਰਹੀ ਹੈ। ਬਹੁਤ ਬੱਚੇ ਨਵੇਂ ਇਹਦੇ ਵਿੱਚ ਆ ਰਹੇ ਨੇ ਹਾਂਜੀ ਜਿਹੜੇ ਵੱਧ ਚੜ ਕੇ ਹਿੱਸਾ ਲੈ ਰਹੇ ਆ ਤੇ ਸੇਵਾ ਕਰ ਰਹੇ ਆ। ਕਈ ਵਾਰੀ ਹੁੰਦਾ ਵੀ ਉਹ ਬੱਚੇ ਕਿਵੇਂ ਮੋਟੀਵੇਟ ਹੁੰਦੇ ਆ ਜਾਂ ਅਸੀਂ ਉਹਨਾਂ ਨੂੰ ਕਿਵੇਂ ਮੋਟੀਵੇਟ ਕਰਦੇ ਆ, ਹਨਾ। ਹੁਣ ਆਮ ਬਾਹਰ ਜਿੱਥੇ ਵੀ ਕਿਤੇ ਗੱਲਬਾਤ ਹੁੰਦੀ ਆ, ਬੱਚੇ ਸੁਣਦੇ ਆ, ਖਾਸ ਕਰਕੇ ਜਿਹੜੇ ਇੱਥੋਂ ਦੇ ਬੱਚੇ ਆ ਜਾਂ ਜਿਹੜੇ ਯੰਗ ਬੱਚੇ ਆ, ਹੁਣ ਉਹ ਸਾਡੇ ਵਾਂਗੂ ਤਾਂ ਹੈ ਨਹੀਂ ਵੀ ਕਿਹਾ ਕੁਛ ਹੋਰ ਕਰਤਾ ਕੁਛ ਹੋਰ, ਹਨਾ। ਉਹ ਤਾਂ ਜਮਾ ਕਲੀਅਰ ਮਾਈਂਡ ਦੇ ਬੱਚੇ ਆ, ਉਹ ਜੋ ਕੁਛ ਵਾਲੇ ਦੁਆਲੇ ਦੇਖਦੇ ਆ। ਖਾਸ ਕਰਕੇ ਜਿਵੇਂ ਇਹ ਸਾਡੀ ਸਿੱਖ ਕੌਮ ਦੀ ਤਰਾਸਦੀ ਰਹੀ ਹੋਈ ਆ ਵੀ ਸਾਡੀ ਕੌਮ ਦੇ ਵਿੱਚ ਸੰਘਰਸ਼ ਵੀ ਬਹੁਤ ਹੋਏ, ਸੰਸਥਾਵਾਂ ਵੀ ਬਹੁਤ ਬਣੀਆਂ, ਪਰ ਉਹ ਕਿਤੇ ਨਾ ਕਿਤੇ ਪੈਸਾ ਜਾਂ ਚੌਧਰ ਉਹਨੂੰ ਲੈ ਡੁੱਬੇ। ਪਰ ਇਹ ਬੱਚੇ ਦੇਖਦੇ ਆ ਵੀ ਇਹ ਕੈਂਪੇਨ ਜਿਹਨੂੰ 25 ਸਾਲ ਹੋ ਗਏ ਚੱਲਦੀ ਨੂੰ, ਇਹਦੇ ਵਿੱਚ ਨਾ ਕੋਈ ਚੌਧਰ ਆ, ਨਾ ਕੋਈ ਪ੍ਰਧਾਨ, ਟ੍ਰਾਂਸਪੇਰੈਂਸੀ ਹੈ, ਟ੍ਰਾਂਸਪੇਰੈਂਸੀ, ਤੇ ਨਾ ਕੋਈ ਪੈਸਾ ਇਹਦੇ ਵਿੱਚ। ਬਸ ਜਿੰਨੇ ਕੁ ਵਲੰਟੀਅਰ ਵੀਰ ਹੁੰਦੇ ਆ, ਉਹ ਆਪਣਾ ਸੰਬੰਧ ਕੱਢ ਕੇ ਉਹਦੇ ਨਾਲ ਸਾਰਾ ਆਰਗੇਨਾਈਜ਼ ਕਰਕੇ ਤੇ ਇਹਨੂੰ ਬ੍ਰਿਟਿਸ਼ ਕੋਲੰਬੀਆ ਦੇ ਨਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਇਹ ਕੈਂਪੇਨ ਜਿਹੜੀ ਆ ਉਹ ਚੱਲਦੀ ਰਹਿੰਦੀ ਆ। ਪਰ ਕਈ ਵਾਰੀ ਨਵੇਂ ਆਏ ਹੁੰਦੇ ਨੇ ਜਾਂ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਵੇਂ ਆਇਆ ਜਾ ਸਕਦਾ, ਸੋ ਉਹਨਾਂ ਨੂੰ ਇੱਕ ਵਾਰੀ ਦੱਸ ਦਈਏ ਕਿ ਅਪਾਇੰਟਮੈਂਟ ਬਣਾਈ ਜਾ ਸਕਦੀ ਹੈ, ਕਦੋਂ ਆਇਆ ਜਾ ਸਕਦਾ। ਹਾਂਜੀ, ਜਿਵੇਂ ਅੱਜ ਨਵੰਬਰ 10 ਫਰਾਈਡੇ ਆ, ਅੱਜ ਤਾਂ ਸਾਰੀ ਜਿੰਨੀਆਂ ਡੋਨੇਸ਼ਨਾਂ ਹੋ ਰਹੀਆਂ ਇੱਥੇ ਅਪਾਇੰਟਮੈਂਟਸ ਨਾਲ ਵੀ ਹੋ ਰਹੀ ਆ, ਪਰ ਥੋੜੇ ਜਿਹੇ ਵਿੱਚ ਵਾਕ-ਇਨ ਵੀ ਹੋਈ ਜਾ ਰਹੇ ਆ। ਫਿਰ ਵੀ ਜੇ ਕਿਸੇ ਨੂੰ ਹੋਰ ਜਾਣਕਾਰੀ ਚਾਹੀਦੀ ਆ ਤਾਂ ਉਹ 604 369 1984 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਆ, ਕਿਉਂਕਿ ਆਪਣੀ ਫੋਨ ਵਾਲੀ ਟੀਮ ਅੱਜ ਵੀ ਇੱਥੇ ਨਾਲ ਆਪਣੇ ਸਾਈਟ ਤੇ ਬੈਠੀ। ਸੋ ਇਹ ਵੀਕਐਂਡ ਦੇ ਵੀ ਜਿਹੜੀ ਕੈਂਪੇਨ ਚੱਲਦੀ ਰਹਿੰਦੀ ਹੈ। ਹਾਂਜੀ, ਜਿਵੇਂ ਹੁਣ ਕੱਲ ਇੱਥੇ ਵਾਕ-ਇਨ ਹੋਊਗਾ, ਫਸਟ ਕਮ ਫਸਟ ਸਰਵ ਆਲ ਦਾ ਡੇ। ਤੇ ਇਸ ਤੋਂ ਬਿਨਾਂ 15 ਤਰੀਕ ਨੂੰ ਇਹੀ ਕੈਂਪ ਵਿਕਟੋਰੀਆ ਦੇ ਵਿੱਚ ਵੀ ਆਰਗੇਨਾਈਜ਼ ਕੀਤਾ ਜਾ ਰਿਹਾ। ਫਿਰ ਨੈਕਸਟ ਸੈਟਰਡੇ ਵੈਨਕੂਵਰ ਦੇ ਵਿੱਚ 18 ਤਰੀਕ ਨੂੰ ਸਵੇਰੇ 10 ਵਜੇ ਤੋਂ ਸ਼ਾਮ ਦੇ 5 ਵਜੇ ਤੱਕ ਉੱਥੇ ਵੀ ਆ। ਤੇ ਨਵੰਬਰ ਦੇ ਮਹੀਨੇ ਦੇ ਵਿੱਚ ਨਵੰਬਰ 28 ਨੂੰ ਜਿਹੜਾ ਆਖਰੀ ਕੈਂਪ ਹੋਣਾ ਨਵੰਬਰ ਮਹੀਨੇ ਦਾ, ਉਹ ਕੈਮਲੂਪਸ ਦੇ ਵਿੱਚ। ਜੀ ਬਿਲਕੁਲ। ਸੋ ਜਿਹੜੇ ਵੀ ਸਾਡੇ ਵਿਊਅਰਸ ਦੇਖ ਰਹੇ ਹੈਗੇ ਨੇ ਤੇ ਜੇ ਚਾਹੁੰਦੇ ਆ ਕਿ ਬਲੱਡ ਡੋਨੇਟ ਕੀਤਾ ਜਾਵੇ ਤਾਂ ਇਹਨਾਂ ਨੂੰ ਕਾਲ ਕਰਕੇ ਪੁੱਛਿਆ ਜਾ ਸਕਦਾ ਕਿ ਕਿੱਥੇ ਕੈਂਪੇਨ ਚੱਲ ਰਹੀ ਹੈ, ਜਾਂ ਫਿਰ ਵੈਬਸਾਈਟ ਤੇ ਵੀ ਜਾਇਆ ਜਾ ਸਕਦਾ, ਉੱਥੇ ਵੀ ਤੁਹਾਨੂੰ ਪੂਰੀ ਇਨਫੋਰਮੇਸ਼ਨ। ਹਾਂਜੀ, ਵੈਬਸਾਈਟ ਜਿਵੇਂ www.genocide1984.com, ਉੱਥੇ ਜਾ ਕੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਅਦਰਵਾਈਜ਼ ਤੁਸੀਂ ਜਿਹੜਾ ਫੋਨ ਨੰਬਰ ਆ ਉਹਦੇ ਤੇ ਇਵਨ ਆਪਣੇ ਹੁਣ ਵੀ ਬੱਚੇ ਤੁਹਾਡਾ ਫੋਨ ਆਨਸਰ ਕਰਨਗੇ। ਫੋਨ ਨੰਬਰ ਮੈਂ ਇੱਕ ਵਾਰੀ ਫੇਰ ਦੱਸ ਦੇਣਾ, 604 369 1984। ਤੇ ਜਦੋਂ ਵੀ ਤੁਸੀਂ ਫੋਨ ਕਰਕੇ ਇਕੱਲੇ ਬਲੱਡ ਡੋਨੇਸ਼ਨ ਦੇ ਲਈ ਨਹੀਂ, ਤੁਸੀਂ ਕੋਈ ਵਲੰਟਰੀ ਸੇਵਾ ਕਰਨੀ ਚਾਹੁੰਦੇ ਹੋ, ਆਪਣਾ ਨਾਂ ਰਜਿਸਟਰ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਵੀ ਤੁਸੀਂ ਇਨਫੋਰਮੇਸ਼ਨ ਲੈ ਸਕਦੇ। ਬਿਲਕੁਲ ਜੀ, ਤੇ ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ। ਤੁਹਾਡਾ ਇੱਕ ਵਾਰੀ ਫਿਰ ਤੋਂ ਤਹਿ ਦਿਲ ਤੋਂ ਧੰਨਵਾਦ। ਤੁਹਾਡਾ ਵੀ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਥੈਂਕ ਯੂ। ਬਲੱਡ ਡੋਨੇਸ਼ਨ ਬਾਈ ਸਿੱਖ ਨੇਸ਼ਨ, ਖੂਨਦਾਨ ਮਹਾਦਾਨ, ਅਸੀਂ ਹਰ ਵਾਰ ਸੁਣਿਆ, ਪਰ ਨਸਲਕੁਸ਼ੀ ਦੇ ਖਿਲਾਫ 25 ਸਾਲਾਂ ਤੋਂ ਇਹ ਕੈਂਪੇਨ ਚੱਲ ਰਹੀ ਹੈ। ਲਗਭਗ 1999 ਦੇ ਵਿੱਚ ਇਹ ਕੈਂਪੇਨ ਰਨ ਕਰਨੀ ਸ਼ੁਰੂ ਕੀਤੀ ਸੀ ਤੇ ਅੱਜ ਤੱਕ ਇਹ ਸਫਲਤਾਪੂਰਵਕ ਚੱਲ ਰਹੀ ਹੈ। ਤੇ ਹਰ ਦਿਨ ਨਵੇਂ ਵਲੰਟੀਅਰ, ਨਵੇਂ ਲੋਕ ਇਹਦੇ ਵਿੱਚ ਸ਼ਾਮਿਲ ਹੋ ਰਹੇ ਨੇ ਤੇ ਵੱਖ-ਵੱਖ ਕਮਿਊਨਿਟੀਜ਼ ਤੱਕ ਇੱਕ ਪੋਜ਼ਿਟਿਵ ਮੈਸੇਜ ਜਿਹੜਾ ਉਹ ਪਹੁੰਚਾਇਆ ਜਾ ਰਿਹਾ। ਜੇ ਤੁਸੀਂ ਖੂਨਦਾਨ ਕਿਸੇ ਕਾਰਨ ਕਰਕੇ ਨਹੀਂ ਕਰ ਸਕਦੇ ਤਾਂ ਵਲੰਟੀਅਰ ਬਣਨ ਦੇ ਲਈ ਵੀ ਇਹਨਾਂ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ, ਇਹਨਾਂ ਨੂੰ ਫੋਨ ਕੀਤਾ ਜਾ ਸਕਦਾ, ਇਹਨਾਂ ਦੀ ਵੈਬਸਾਈਟ ਵਿਜ਼ਿਟ ਕੀਤੀ ਜਾ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਇਹ ਕੈਂਪੇਨ ਜਿਹੜੀ ਆ ਉਹ ਚੱਲ ਰਹੀ ਆ। ਤੁਸੀਂ ਉਸ ਕੈਂਪੇਨ ਨੂੰ ਦੇਖ ਕੇ ਕਿ ਵਿਕਟੋਰੀਆ 'ਚ ਕਦੋਂ ਲੱਗ ਰਿਹਾ, ਵੈਨਕੂਵਰ ਦੇ ਵਿੱਚ ਕਦੋਂ ਆ, ਕੈਮਲੂਪਸ 'ਚ ਕਦੋਂ ਆ, ਸੋ ਉਸ ਟਾਈਮ ਦੇ ਉੱਤੇ ਜਿੱਥੇ ਤੁਸੀਂ ਅਵੇਲੇਬਲ ਆ ਉੱਥੇ ਜਾ ਕੇ ਜਾਂ ਤਾਂ ਅਪਾਇੰਟਮੈਂਟ ਬਣਾਈ ਜਾ ਸਕਦੀ ਹੈ ਜਾਂ ਵਾਕ-ਇਨ ਵੀ ਕੀਤਾ ਜਾ ਸਕਦਾ। ਸੋ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਈਏ, ਇਸ ਕੈਂਪੇਨ ਦੇ ਵਿੱਚ ਜਿਹੜਾ ਉਹ ਸਾਥ ਦਈਏ ਤੇ ਇਹਨਾਂ ਨੂੰ ਹੁੰਗਾਰਾ ਦਈਏ ਤਾਂ ਕਿ ਡੋਨਰ ਵੀ ਤੇ ਵਲੰਟੀਅਰ ਵੀ ਵੱਧ ਤੋਂ ਵੱਧ ਜਿਹੜਾ ਉਹ ਕੰਮ ਕਰ ਸਕਣ। ਤੇ 1,76,000 ਜਾਨਾਂ ਬਚਾਉਣੀਆਂ ਇੱਕ ਵੱਡਾ ਨੰਬਰ ਹੈ ਤੇ ਇਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਜਾਨਾਂ ਹੋਰ ਬਚਾਈਆਂ ਜਾਣਗੀਆਂ। ਸੋ ਜ਼ਰੂਰ ਇਹਨਾਂ ਨੂੰ ਹੱਲਾਸ਼ੇਰੀ, ਇਹਨਾਂ ਨੂੰ ਜਿਹੜਾ ਸਪੋਰਟ ਕਰਦੇ ਰਹੋ। ਇਨਫੋਰਮੇਸ਼ਨ ਤੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ ਟੀਵੀ।